सत श्री अकाल जी। तुम्हें तुम्हारा खूब, हमें हमारा खूब। ये गल बहुत ही जिहड़े धर्म दे विद्वान ने उन्हां वल्लों कही जांदियां ने समय समय दे उत्ते। ये गल अज मेरा कहन दा की कारण आ ये तुहानूं मैं दस दवां। सब तो पहला मैं तुहानूं दस दवां कि मैं बैठा कित्थे होया। इस वक्त जीरे दे विच छेरां वाला चौंक आ जिहड़ा मेन आ उत्ते गुरु नानक मार्केट आ जिहड़ी उहदे फस्ट फ्लोर दे उपर जिहड़ी श्री जगदंबा ज्योतिष केंद्र उत्थे मैं बैठा होया वा। ते मेरे नाल मेरे दोस्त भी ने ते पंडित जी भी ने, मोहित शास्त्री जी मेरे नाल बैठे हुए ने। इन्हां दे नाल गलबात करांगे सारी इसे चीज़ नूं ही लैके। मैं तां कहा सी शास्त्री सब तो पहला तुहाडा मैं स्वागत भी करदा। नमस्कार जी, थोड़ा बहुत बहुत धन्नवाद कि तुसी एक मित्रता दे लई एक दोस्त भरा बन के मेरे कोल आए। थोड़ा बहुत बहुत धन्नवाद। जो थोड़ा चैनल है तपदा सच, अज आपां उही दुनिया अगे जाहिर करांगे कि तपदा सच सब दे अगे सच रखे। थोड़ा बहुत बहुत धन्नवाद करदा कि तुसी मेरे कोल पहुंचे। बिल्कुल गल तुहाडी शास्त्री जी सही आ। सब तो पहला ते मैं दर्शकों नूं मैं अपने तौर ते दसदा कि मैं जिन्ना क ज्योतिष दे बारे जानदा इत्थे असीं कोई वहम भरम फैलाउण वास्ते नहीं आए। मैं ना ही इत्थे कोई ओह वी गल हो जूगी कि मराणा शायद कोई जे पैसों दे लई इत्थे कोई एडवर्टाइजमेंट करना है, कोई एडवर्टाइजमेंट करने आ रहा। मेरे दोस्त ने ते इन्हां ने इत्थे ज्योतिष दा केंद्र खोलिया वा ते मैं आया इन्हां दे कोले ते मेरा दिल कीता कि इन्हां दे नाल जो गलबात कीती, दिल कीता कि दर्शकां तक गल पहुंचाई जावे कि ज्योतिष हुंदा की आ। जिन्ना क मैं जानदा ज्योतिष बारे कि ज्योतिष कहिंदे इक विद्या वा, उहनूं प्रॉपर तौर ते पढ़ाई कीती जांदी आ उहदी, उस तों बाद उहदी डिग्री मिलदी आ जिवें कि दूसरे डिप्लोमे हुंदे ने उदां ही ज्योतिष दे वी हुंदे ने। ते आपां बाकी जानकारी जिहड़ी आ उह साडे नाल माहिर बैठे होए ने ਉਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਸਭ ਤੋਂ ਪਹਿਲਾਂ ਤੇ ਮੋਹਿਤ ਜੀ ਮੇਰਾ ਸਵਾਲ ਮੇਰਾ ਪਹਿਲਾਂ ਇਹੀ ਆ ਕਿ ਜੋਤਿਸ਼ ਵਹਿਮ ਭਰਮ ਜਾਂ ਜੋਤਿਸ਼ ਕੀ ਆ? ਜੋਤਿਸ਼ ਇੱਕ ਵਿਦਿਆ ਹੈ ਜੀ ਜੋ ਵਹਿਮ ਭਰਮ ਤੋਂ ਬਹੁਤ ਹੀ ਦੂਰ ਹੈ। ਵਹਿਮ ਭਰਮ ਜੋ ਕੰਮ ਹੈ ਇਹ ਤਾਂਤਰਿਕ ਵਿਦਿਆ ਵਾਲਿਆਂ ਦਾ ਕੰਮ ਹੈ, ਉਹ ਵਹਿਮ ਭਰਮ ਪਾਉਂਦੇ ਨੇ। ਜੋਤਿਸ਼ ਕੀ ਹੈ ਕਿ ਹਰ ਪ੍ਰੋਬਲਮ ਦਾ ਸੁਝਾਅ ਵੀ ਕੱਢ ਕੇ ਦਿੰਦੀ ਹੈ। ਜੋਤਿਸ਼ ਇਸ ਨੂੰ ਕਿਹਾ ਗਿਆ ਹੈ ਕਿ ਦੁਨੀਆ ਦੇ ਵਿੱਚ ਬਹੁਤ ਦੁਖੀ ਨੇ, ਬਹੁਤ ਸੁਖੀ ਨੇ, ਕਿਸੇ ਨੂੰ ਕੀ ਚਾਹੀਦਾ, ਕਿਸੇ ਨੂੰ ਕੀ ਚਾਹੀਦਾ, ਪਰ ਕਿਸੇ ਨੂੰ ਕੋਈ ਰਸਤਾ ਨਹੀਂ ਮਿਲ ਰਿਹਾ। ਜੋਤਿਸ਼ ਇਹ ਚੀਜ਼ ਦਾ ਰਸਤਾ ਹੈ ਕਿ ਕਿਸੇ ਨੂੰ ਉਸਦਾ ਹੱਲ ਨਿਕਾਲ ਕੇ ਦੇਵੇ ਤੇ ਉਸਦੀ ਟੈਨਸ਼ਨ ਥੋੜੀ ਦੂਰ ਕਰੇ, ਨੈਗੇਟਿਵਿਟੀ ਦੂਰ ਹੋਵੇ। ਤੇ ਇਸ ਚੀਜ਼ ਦੇ ਲਈ ਜੋਤਿਸ਼ੀ ਦਾ ਜੋਤਿਸ਼ ਵਿੱਚੋਂ ਹੱਲ ਨਿਕਲ ਕੇ ਆ ਰਿਹਾ ਵਾ। ਠੀਕ ਹੈ, ਜੋਤਿਸ਼ੀ ਇਸ ਚੀਜ਼ ਨੂੰ ਕਿਹਾ ਗਿਆ ਵਾ। ਲੋਕਾਂ ਨੇ ਜੋਤਿਸ਼ ਨੂੰ ਬਹੁਤ ਹੀ ਭੜਕਾਵੇਂ ਦੇ ਵਿੱਚ ਲੈ ਕੇ ਜਾ ਰਹੇ ਨੇ। ਜਿਵੇਂ ਕਹਿ ਦਿੱਤਾ ਜਾਂਦਾ ਕਿ ਜੋਤਿਸ਼, ਜਿਵੇਂ ਹੁਣ ਮੈਂ ਤਾਂ ਹੀ ਤੁਹਾਨੂੰ ਆਪਾਂ ਜੇ ਆਪਾਂ ਵੀਡੀਓ ਸ਼ੁਰੂ ਕੀਤੀ ਸੀ, ਮੈਂ ਉਹਦੇ 'ਚ ਇਹ ਕਿਹਾ ਕਿ ਕਹਿੰਦੇ ਜੋਤਿਸ਼ ਜਿਹੜੀ ਹੈ ਤੇ ਵਹਿਮ ਭਰਮ ਫੈਲਾਇਆ ਜਾ ਰਿਹਾ ਜੋਤਿਸ਼ ਦੁਆਰਾ। ਤੇ ਅੱਜ ਦੇ ਸਮਾਂ 'ਚ ਜਿਵੇਂ ਬਹੁਤ ਜ਼ਿਆਦਾ ਕਹਿੰਦੇ ਆ ਕਿ ਚੰਦਰਮੇ 'ਤੇ ਪਹੁੰਚ ਗਿਆ, ਪਰ ਜੋ ਮੈਨੂੰ ਜਿੰਨਾ ਕੁ ਮੈਂ ਸੁਣਿਆ ਵਾ ਜਾਂ ਮੈਂ ਪੜਿਆ ਉਹਦੇ ਬਾਰੇ ਵੀ ਇਹੀ ਆ ਕਿ ਜੋਤਿਸ਼ ਜਿਹੜੀ ਆ ਉਹ ਗ੍ਰਹਿਆਂ ਦੇ ਨਾਲ ਹੀ ਸੰਬੰਧਿਤ ਆ, ਜਿਵੇਂ ਚੰਦਰਮਾ ਵੀ ਗ੍ਰਹਿ ਇੱਕ ਨਾ। ਤੇ ਕਹਿੰਦੇ ਆ ਕਿ ਜਿਵੇਂ ਫੈਲਾਇਆ ਗਿਆ, ਜਿਵੇਂ ਤੁਸੀਂ ਗੱਲ ਕੀਤੀ ਕਿ ਜੋਤਿਸ਼ ਵਹਿਮ ਭਰਮਾ, ਇਹ ਗੱਲ ਤੇ ਮੈਂ ਜ਼ਿਆਦਾ ਗੱਲ ਕਰਨੀ ਚਾਹੂੰਗਾ। ਹੁਣ ਵਹਿਮ ਭਰਮਾ ਦੇ ਵਿੱਚ ਆਪਾਂ ਦੇਖੀਏ ਤੇ ਜੋਤਿਸ਼ ਇੱਕ ਗ੍ਰਹਿ ਮੰਡਲ ਦੇ ਉੱਤੇ ਸਥਿਤ ਹੈ। ਆਪਾਂ ਵਾਯੂਮੰਡਲ ਦੇ ਵਿੱਚ ਜਾਂਦੇ ਹਾਂ, ਗ੍ਰਹਿ ਮੰਡਲ ਤੇ ਜਾਂਦੇ ਹਾਂ। ਅੱਜ ਆਪਣਾ ਚੰਦਰਯਾਨ ਤੇ ਤੀਸਰਾ 3 ਉਹ ਅੱਜ ਚੰਦ ਤੇ ਪਹੁੰਚ ਚੁੱਕਾ ਹੈ ਕਿ ਜੋ ਪਹਿਲਾਂ ਗੀਤਾ ਨੇ, ਵੇਦ ਨੇ, ਉਹਨਾਂ ਦੇ ਵਿੱਚ ਸਾਇੰਸ ਪਹਿਲਾਂ ਲਿਖ ਦਿੱਤੀ ਗਈ ਹੈ। ਸਾਇੰਸ ਅੱਜ ਟੈਕਨੀਕ ਕਰ ਰਹੀ ਹੈ ਉਹਦੇ ਵਿੱਚ ਅੱਜ ਤੋਂ ਹਜ਼ਾਰਾਂ ਸਾਲਾਂ ਪਹਿਲਾਂ ਲਿਖ ਦਿੱਤੀ ਗਈ ਸੀ ਕਿ ਸਾਇੰਸ ਇਹ ਕਰੇਗੀ। ਸਾਇੰਸ ਖੁਦ ਮੰਨਦੀ ਹੈ ਕਿ ਜੋਤਿਸ਼ੀ ਇੱਕ ਵਿਦਿਆ ਹੈ, ਉਹਦੇ ਵਿੱਚੋਂ ਹਰੇਕ ਚੀਜ਼ ਦਾ ਸੁਝਾਵ ਹੈ, ਉਹ ਹਰੇਕ ਗ੍ਰਹਿ ਨੂੰ ਮੰਨਦੇ ਨੇ, ਉਹ ਉਸਦੇ ਅਨੁਸਾਰ ਚੱਲਦੇ ਨੇ। ਠੀਕ ਹੈ ਜੀ, ਹੁਣ 9 ਗ੍ਰਹਿ ਨੇ, 9 ਗ੍ਰਹਿਾਂ ਦਾ ਹਰੇਕ ਪਰਸਨ ਦੀ ਜ਼ਿੰਦਗੀ ਦੇ ਵਿੱਚ, ਹਰ ਪਰਸਨ ਦੇ ਸਰੀਰ ਤੋਂ ਲੈ ਕੇ ਉਹਦੀ
बिजनेस दे विच ले लो, उदे परिवार दे विच ले लो, हर चीज दे विच ले लो, नौ ग्रह ग्रह ही उदे विच, मतलब कि ग्रह जिहड़े आ जिवें धरती दे नाल उहनां दीआं नेगेटिव वेव जां पॉजिटिव जिहड़ीआं वेव्स धरती नाल खिच्चीआं जांदीआं उवें सारा कुछ, क्योंकि गुरबाणी जी कहिआ जो ब्रह्मंडे सोई पिंडे, जो ब्रह्मंड दे विच आ उही गुरु गुरु साहिब ने कहा कि पिंडे दे विच वी उही आ, ਤੇ ਇਹ ਕਰਕੇ ਜੋ ਕਹਿੰਦੇ ਆ ਵੀ ਜਿਹੜੇ ਗ੍ਰਹਿ ਆ ਉਹ ਉਹਦੇ ਤੇ ਕੰਮ ਕਰਦੇ ਆ ਧਰਤੀ ਤੇ, ਤੇ ਫਿਰ ਉਹ ਪਿੰਡੇ ਤੇ ਵੀ ਕੰਮ ਕਰਨਗੇ ਨਾ। ਉਹੀ ਮੈਂ ਤੁਹਾਨੂੰ ਹੁਣੇ 2 ਮਿੰਟ ਪਹਿਲਾਂ ਇੱਕ ਲਾਈਨ ਦੱਸ ਕੇ ਹਟਿਆ ਕਿ ਜੋ ਜੇ ਗ੍ਰਹਿ ਨੇ ਉਹ ਆਪਣੀ ਬੋਡੀ ਦੇ ਵਿੱਚ ਵੀ ਨੇ, ਆਪਣੇ ਬਿਜ਼ਨਸ ਦੇ ਵਿੱਚ ਵੀ ਨੇ, ਤੇ ਉਹ ਆਪਣੇ ਘਰ ਦੇ ਵਿੱਚ ਵੀ ਨੇ। ਉਹ ਗ੍ਰਹਿਆਂ ਦਾ ਹਰ ਗ੍ਰਹਿ ਦਾ ਵੱਖਰਾ ਵੱਖਰਾ ਰੋਲ ਹੈ, ਵੱਖਰਾ ਵੱਖਰਾ ਤਰੀਕਾ ਹੈ, ਤੇ ਜੋਤਿਸ਼ੀ ਨੇ ਉਸ ਚੀਜ਼ ਨੂੰ ਇਹੀ ਦੱਸਿਆ ਕਿ ਜੇ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ, ਤੁਹਾਡੇ ਸਰੀਰਕ ਦੇ ਵਿੱਚ, ਤੁਹਾਡੇ ਬਿਜ਼ਨਸ ਦੇ ਵਿੱਚ ਕੋਈ ਵਾਧਾ ਆ ਰਹੀ ਹੈ, ਤਾਂ ਕਿਸੇ ਗ੍ਰਹਿ ਦੇ ਵਿੱਚੋਂ ਆ ਰਹੀ ਹੈ, ਤੇ ਉਸ ਗ੍ਰਹਿ ਦਾ ਉਪਾਅ ਕੀਤਾ ਜਾਂਦਾ ਜਾਂ ਉਸ ਦਾ ਉਪਾਅ ਹੱਲ ਹੁੰਦਾ, ਉਹਦੀ ਪੂਜਾ ਪਾਠ ਹੁੰਦੀ ਹੈ, ਤੇ ਉਹ ਵਿਦਿਆ ਦੇ ਅਨੁਸਾਰ ਉਸ ਚੀਜ਼ ਨੂੰ ਵਿਦਿਆ ਦੇ ਅਨੁਸਾਰ ਚੱਲੀ। ਓਕੇ, ਕਿ ਇਹਦੇ ਵਿੱਚ ਕੀ ਹੈ ਕਿ ਤਾਂਤਰਿਕ ਵਗੈਰਾ ਕੀ ਕਰਦੇ ਨੇ, ਉਹ ਵਹਿਮ ਭਰਮ ਪਾ ਕੇ ਉਹਨਾਂ ਤੋਂ ਲੋਕਾਂ ਤੋਂ ਲੁੱਟ ਪਾਟ ਕਰਦੇ ਨੇ। ਕੀ ਕਰਦੇ ਨੇ ਤੁਸੀਂ ਆਪ ਖੁਦ ਦੇਖ ਰਹੇ ਹੋ, ਵਹਿਮ ਅਗਲੇ ਦੇ ਵਿੱਚ ਦਿਮਾਗ ਚ ਵਾੜ ਦਿੰਦੇ ਆ, ਫਿਰ ਉਹਨੂੰ ਕਹਿੰਦੇ ਅਸੀਂ ਇੱਦਾਂ ਕੱਢਾਂਗੇ, ਤੇ ਉਹ ਵਹਿਮ ਅਗਲੇ ਦੇ ਦਿਮਾਗ ਦੇ ਵਿੱਚ ਜਦੋਂ ਵੜ ਜਾਂਦਾ, ਅਗਲਾ ਹਰੇਕ ਦੇ ਮਨ ਦੀ ਚਾਹ ਹੁੰਦੀ ਹੈ ਕਿ ਨਹੀਂ ਯਾਰ ਮੈਂ ਇਸ ਚੀਜ਼ ਤੋਂ ਦੂਰ ਹੋਵਾਂ, ਉਸ ਚੀਜ਼ ਦਾ ਇਲਾਜ ਸਾਰਾ ਜੋਤਿਸ਼ੀ ਹੀ ਹੈ। ਜੋਤਿਸ਼ ਦੇ ਵਿੱਚ ਸਭ ਕੁਛ ਲਿਖਿਆ ਹੈ ਕਿ ਵਿਦਿਆ ਕੀ ਅਨੁਸਾਰ ਸਭ ਕੁਛ ਲਿਖਿਆ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਜੋਤਿਸ਼ ਦੇ ਵਿੱਚ ਹਰ ਚੀਜ਼ ਦਾ ਉਪਾਅ ਆ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤੇ ਹਰ ਬੰਦਾ ਦੁਨੀਆ ਤੁਰੀ ਫਿਰਦੀ ਆ, ਪਰ ਲਗਭਗ ਮੈਂ ਕਹਿੰਦਾ ਕਿ 99.9% ਲੋਕ ਜਿਹੜੇ ਆ ਉਹ ਡਿਪਰੈਸ਼ਨ ਜਾਂ ਟੈਨਸ਼ਨ ਚ ਘੁੰਮੇ ਜਾਂਦੇ, ਤੁਰੇ ਜਾਂਦੇ ਹੋਣਗੇ, ਗੱਡੀ ਚਲਾਈ ਜਾਂਦੇ ਹੋਣਗੇ, ਦਿਮਾਗ ਟੈਨਸ਼ਨ ਦੇ ਵਿੱਚ ਜਾਂ ਹੋਰ ਕਿਤੇ ਹੋਇਆ ਹੋਊਗਾ, ਡਿਪਰੈਸ ਹੋਇਆ ਹੋਊਗਾ। ਜੋਤਿਸ਼ ਇਸ ਚੀਜ਼ ਦਾ ਹੱਲ ਕਰਦੀ ਆ ਕਿ ਬੰਦੇ ਨੂੰ ਸ਼ਾਂਤੀ ਦਿੰਦੀ ਆ, ਕਿਉਂਕਿ ਸ਼ਾਂਤੀ ਕਿਸੇ ਦੇ ਮਨ ਦੇ ਵਿੱਚ ਨਹੀਂ ਹੈਗੀ। ਸ਼ਾਂਤੀ ਦਾ ਹੱਲ ਇਹੀ ਹੈ ਕਿ ਅੱਜ ਦੇ ਸਮੇਂ ਵਿੱਚ ਦੁਨੀਆ ਝੂਠ ਦੇ ਟਿਕਾਣੇ ਤੇ ਬਹੁਤ ਤੁਰੀ ਹੋਈ ਹੈ। ਹਰ ਪਰਸਨ ਝੂਠ ਬਹੁਤ ਬੋਲ ਰਿਹਾ, ਇਹ ਕਲਯੁਗ ਦਾ ਪਹਿਰਾ ਹੈ ਜੀ। ਬਾਜ਼ਾਰ ਕਹਿੰਦੇ ਝੂਠ ਦੇ ਸਿਰ ਤੇ ਚੱਲਦਾ, ਬਾਜ਼ਾਰ ਝੂਠ ਦੇ ਸਿਰ ਤੇ ਚੱਲਦਾ, ਇਹ ਕਲਯੁਗ ਦਾ ਪਹਿਰਾ। ਜੇ ਇੱਥੇ ਝੂਠ ਨਹੀਂ ਬੋਲਣਗੇ ਤਾਂ ਕਿਸੇ ਦਾ ਰੋਜੀ ਨਹੀਂ ਚੱਲੇਗੀ, ਕਿਸੇ ਦਾ ਕੰਮ ਨਹੀਂ ਚੱਲੇਗਾ। ਦੁਨੀਆ ਝੂਠ ਬੋਲਦੀ ਹੈ, ਪਰ ਆਪਾਂ ਹਰੇਕ ਨੂੰ ਇਹੀ ਮੋਟਿਵ ਕਰਦੇ ਹਾਂ ਕਿ ਸੱਚ ਬੋਲਣਾ ਸਿੱਖੋ। ਕਦੇ ਤੁਸੀਂ ਦੇਖਿਆ ਹੋਊਗਾ ਕਿ ਸਤਯੁਗ ਦੇ ਵਿੱਚ ਲੋਕੀ ਸੱਚ ਬੋਲਦੇ ਸੀ, ਹਰੇਕ ਚੀਜ਼ ਨੂੰ ਸੱਚ ਅੱਗੇ ਰੱਖ ਦਿੰਦੇ ਸੀ, ਕੋਈ ਕੁਛ ਨੀ ਡੁੱਬਦਾ ਨਹੀਂ ਸੀ। ਅੱਜ ਦੇ ਸਮੇਂ ਚ ਇੱਕ ਝੂਠ ਬੋਲਦੇ ਆ ਤੇ ਉਹਨੂੰ 100 ਜਗ੍ਹਾ ਲੁਕਾਉਂਦੇ ਆ। ਉਸੇ ਹਿਸਾਬ ਨਾਲ ਜੋਤਿਸ਼ੀ ਦੇ ਵਿੱਚ ਆਪਾਂ ਆ ਜਾਈਏ ਕਿ ਹਰੇਕ ਨੂੰ ਡਿਪਰੈਸ਼ਨ ਕਿਉਂ ਹੈ। ਡਿਪਰੈਸ਼ਨ ਦਾ ਕਾਰਨ ਇਹੀ ਹੈ ਕਿ ਕੋਈ ਆਪਦੇ ਬਿਜ਼ਨਸ ਤੋਂ, ਕੋਈ ਆਪਦੇ ਘਰ ਪਰਿਵਾਰ ਤੋਂ, ਕਿਸੇ ਦੇ ਕੋਈ ਬੱਚੇ ਦਾ ਬਾਹਰ ਦਾ ਨਹੀਂ ਬਣਦਾ, ਜਾਂ ਕਿਸੇ ਦਾ ਫੋਰਨ ਦੇ ਲਈ, ਕੋਈ ਮੈਰਿਜ ਲਾਈਫ ਦੇ ਰਿਲੇਟਡ, ਲਵ ਮੈਰਿਜ ਦੇ ਰਿਲੇਟਡ ਕਿਸੇ ਨਾਲ ਕੋਈ ਡਿਸਪਿਊਟ ਜੋ ਹੁੰਦਾ ਹੈ, ਉਹ ਚੀਜ਼ ਤੋਂ ਹਰੇਕ ਡਿਪਰੈਸ ਹੈ। ਤੇ ਉਸੇ ਚੀਜ਼ ਦਾ ਹੱਲ ਜੋਤਿਸ਼ੀ ਦੇ ਵਿੱਚ, ਹਰੇਕ ਚੀਜ਼ ਦਾ ਹੱਲ ਲਿਖਿਆ ਹੋਇਆ ਹੈ। ਇਹ ਜੋਤਿਸ਼ ਵਿੱਚ ਇਸ ਚੀਜ਼ ਦਾ ਹੱਲ ਹੈ। ਜਿਹੜੇ ਬਿਜ਼ਨਸ ਅੱਜ ਕੱਲ੍ਹ ਜਿਵੇਂ ਕਹਿ ਦਈਏ ਕਿ ਕਿਸੇ ਦਾ ਬਿਜ਼ਨਸ ਸਹੀ ਨਹੀਂ ਚੱਲ ਰਿਹਾ, ਬਿਜ਼ਨਸ ਘਾਟੇ ਦੇ ਵਿੱਚ ਚੱਲ ਰਿਹਾ, ਤਾਂਤਰਿਕ ਉਹਨਾਂ ਨੂੰ ਬਹੁਤ ਲੁੱਟਦੇ ਨੇ, ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ, ਤੇ ਜੋਤਿਸ਼ ਦੇ ਵਿੱਚ ਉਹਦਾ ਕੀ ਹੱਲ ਆ? ਜੋਤਿਸ਼ ਦੇ ਵਿੱਚ ਉਹਦਾ ਇਹ ਹੱਲ ਹੈ ਕਿ ਇੱਕ ਛੋਟਾ ਜਿਹਾ ਤੁਹਾਨੂੰ ਉਪਾਅ ਦੱਸ ਦਵਾਂ ਕਿ ਇੱਕ ਕੱਚ ਦੀ ਪਲੇਟ ਲੈਣੀ ਹੈ, ਉਸ ਦੇ ਵਿੱਚ 5 ਤਾਰਾਂ ਕੇਸਰ ਦੀਆਂ ਪਾ ਕੇ ਉਹਦੇ ਵਿੱਚ 2 ਚਮਚ ਪਾਣੀ ਪਾਉਣਾ, ਤੇ ਉਹਦੇ ਉੱਤੇ 1.5 ਕਿਲੋ ਦਾ ਡਲੀ ਵਾਲਾ ਜੋ ਨਮਕ ਆਉਂਦਾ ਉਹ ਉਹਦੇ ਵਿੱਚ ਰੱਖ ਕੇ, ਜਿੱਥੇ ਕੋਈ ਰਿਸੈਪਸ਼ਨ ਕੋਈ ਹੋਟਲ ਹੋਵੇ ਤਾਂ ਉਹਦੀ ਰਿਸੈਪਸ਼ਨ ਤੇ, ਜੇ ਕੋਈ ਸ਼ੋਪ ਹੋਵੇ ਤਾਂ ਉਹਦੇ ਕਾਊਂਟਰ ਤੇ, ਕਿਸੇ ਵੀ ਤਰੀਕੇ ਦਾ ਬਿਜ਼ਨਸ ਹੈ ਜਿੱਥੇ ਜਾ ਕੇ ਗ੍ਰਾਹਕ ਜਾਂ ਕੋਈ ਕਸਟਮਰ ਜਾ ਕੇ ਸਿੱਧਾ ਜਾਂਦਾ ਹੈ, ਤੇ ਉਹਨੂੰ ਉਹਦੇ ਉੱਤੇ ਰੱਖਿਆ ਜਾਵੇ। ਉਹਦੇ ਨਾਲ ਕੀ ਹੈ ਕਿ ਨੈਗੇਟਿਵਿਟੀ ਸੋਰਸ ਹੈ ਜੋ ਉਹਨੂੰ ਕੈਚ ਕਰਦੀ ਹੈ। ਓਕੇ, ਹਾਂਜੀ, ਕਿਉਂਕਿ ਉਹਦੇ ਵਿੱਚ ਜੋ ਪਲੇਟ ਹੈ ਕੱਚ ਦੀ ਉਹ ਚੰਦਰਮਾ ਆ ਗਿਆ, ਉਹਦੇ ਵਿੱਚ ਜਲ ਪਾਤਾ, ਉਹ ਚ ਆਪਾਂ ਕੇਸਰ ਪਾਤਾ, ਉਹ ਆ ਗਿਆ ਆਪਣਾ ਬ੍ਰਹਸਪਤ। ਨਮਕ ਹੈ, ਨਮਕ ਸ਼ਨੀ ਰਾਹੂ ਕੇਤੂ, ਇਹਨਾਂ ਤਿੰਨਾਂ ਦਾ ਕਾਰਨ ਹੈ। ਓਕੇ, ਇੱਕ ਸਾਡੇ ਜੋਤਿਸ਼ੀ ਦੇ ਵਿੱਚ ਬ੍ਰਹਸਪਤ ਨੂੰ, ਗੁਰੂ ਗ੍ਰਹਿ ਨੂੰ, ਉਹਨੂੰ ਰਾਜਾ ਮੰਨਿਆ ਗਿਆ। ਓਕੇ,
ਜਦੋਂ ਸ਼ਨੀ ਰਾਹੂ ਕੇਤੂ ਨੂੰ ਇੱਕ ਬ੍ਰਹਸਪਤ ਆਪਦੀ ਮੁੱਠੀ ਚ ਲੈ ਲਏਗਾ, ਜਦੋਂ ਆਪਾਂ ਉਸ ਪਾਣੀ ਦੇ ਵਿੱਚ ਜਲ ਦੇ ਵਿੱਚ ਰੱਖ ਦਾਂਗੇ ਕੇਸ ਰੂਪ ਤੇ, ਆਪਣੇ ਆਪ ਕਵਰ ਹੋ ਜਾਣ, ਨੈਗੇਟਿਵਿਟੀ ਤਾਂ ਖੁਦ ਹੀ ਦੂਰ ਚਲੀ ਜਾਏਗੀ। ਇਸ ਚੀਜ਼ ਦਾ ਬਹੁਤ ਪ੍ਰਭਾਵ ਬਿਜ਼ਨਸ ਦੇ ਵਿੱਚ ਹੈ। ਤੇ ਸ਼ਾਸਤਰੀ ਜੀ, ਜੋਤਿਸ਼ ਜਿਹੜੀ ਆ ਉਹ ਹਿੰਦੂ ਧਰਮ ਜੋਤਿਸ਼ ਨੂੰ ਮੰਨਦਾ? ਕਿਉਂਕਿ ਜਿਵੇਂ ਜੋਤਿਸ਼ ਨੂੰ ਅਸੀਂ ਨਹੀਂ ਕਹਿੰਦੇ ਕਿ ਸਾਰੇ ਜੋਤਿਸ਼ ਨੂੰ ਮੰਨਣ, ਜਿਹੜਾ ਜਿਹੜਾ ਵਿਸ਼ਵਾਸ ਰੱਖਦਾ ਉਹ ਰੱਖੇ, ਜਿਹੜਾ ਵਿਸ਼ਵਾਸ ਨਹੀਂ ਰੱਖਦਾ ਉਹ ਉਹਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਤੂੰ ਭਰਾਵਾ ਧੱਕੇ ਨਾ ਮੰਨ। ਤੇ ਜਿਹੜੀ ਮੈਂ ਗੱਲ ਕਰੂੰਗਾ ਕੁਐਸਚਨ, ਕਿ ਹਿੰਦੂ ਧਰਮ ਮੰਨਦਾ ਜੋਤਿਸ਼ ਨੂੰ? ਜ਼ਰੂਰ ਮੰਨਦਾ ਜੀ, ਕੋਈ ਵਿੱਚ ਹੈਗੇ ਆ, ਕੋਈ ਨਹੀਂ ਮੰਨਦੇ, ਕੋਈ ਮੰਨਦਾ ਹੈ ਜੀ। ਹਰੇਕ ਦੇ ਮਨ ਦੀ ਇੱਛਾ ਹੈ ਜੀ, ਕਿਸੇ ਦਾ ਦਿਲ ਕਰਦਾ ਹੈ ਤਾਂ ਆਵੇ, ਕਿਸੇ ਦਾ ਨਹੀਂ ਦਿਲ ਕਰਦਾ ਨਾ ਆਵੇ। ਆਪਾਂ ਕਿਸੇ ਨੂੰ ਬੁਲਾਉਣ ਤੋਂ ਨਾ ਚਾਹੀਦਾ। ਨਹੀਂ ਨਹੀਂ ਉਹ ਤਾਂ ਠੀਕ ਹੈ, ਮਤਲਬ ਕਿ ਧਰਮ ਦੀ ਮੈਂ ਗੱਲ ਕਰਦਾ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਸ਼ਨੀ ਗ੍ਰਹਿ ਹੋ ਗਏ ਜਾਂ ਜਿਵੇਂ ਗ੍ਰਹਿਆਂ ਦੀ ਗੱਲ ਕੀਤੀ ਆ, ਉਹਦੇ ਵਿੱਚ ਜਿਹੜੇ ਉਪਾਵਾਂ ਦੀ ਗੱਲ ਕੀਤੀ ਆ, ਇਹ ਸਾਰਾ ਕੁਝ ਹਿੰਦੂ ਧਰਮ ਦੇ ਵਿੱਚ ਵੀ ਮੈਂ ਦੇਖਣ ਨੂੰ ਮਿਲਦਾ ਵਾ। ਮੈਂ ਤਾਂ ਕੀਤਾ ਕਿ ਹਿੰਦੂ ਧਰਮ ਉਹ ਇਸ ਚੀਜ਼ ਨੂੰ ਮੰਨਦਾ, ਹਿੰਦੂ ਧਰਮ ਪੂਰਾ ਮੰਨਦਾ ਜੀ ਇਸ ਚੀਜ਼ ਨੂੰ, ਇੱਕਦਮ ਪੂਰਾ ਸਪਸ਼ਟ। ਹਿੰਦੂ ਧਰਮ ਦੇ ਵਿੱਚ ਜੋਤਿਸ਼ੀ ਹਿੰਦੂ ਧਰਮ ਦੇ ਵਿੱਚੋਂ ਹੀ ਨਿਕਲ ਕੇ ਗਈ ਹੈ ਕਿ ਜੋ ਆਪਾਂ ਦੇਵੀ ਦੇਵਤਿਆਂ ਨੂੰ, ਪਰਮਾਤਮਾ ਨੂੰ, ਭਗਵਾਨਾਂ ਨੂੰ ਮੰਨਦੇ ਹਾਂ, ਕਿ ਜੋ ਗੁਰੂ ਤੇਗ ਬਹਾਦਰ ਸਿੰਘ ਜੀ ਸੀਗੇ ਉਹਨਾਂ ਨੇ ਹਿੰਦੂਆਂ ਲਈ ਆਪਣਾ ਸ਼ੀਸ਼ ਕਟਾ ਦਿੱਤਾ। ਜੇ ਹਿੰਦੂਆਂ ਵਿੱਚ ਕੁਛ ਹੁੰਦਾ ਜਾਂ ਇਹਨਾਂ ਵਿੱਚ ਕਮੀ ਹੁੰਦੀ ਤਾਂ ਉਹ ਕਿਉਂ ਜਾਂਦੇ? ਕਿਉਂਕਿ ਉਹ ਸਮੇਂ ਅਨੁਸਾਰ, ਕਿਉਂਕਿ ਜੋ ਪਰਮਾਤਮਾ ਸੀਗੇ, ਜੋ ਆਪਾਂ ਰਮਾਇਣ ਜੀ, ਭਗਵਤ ਗੀਤਾ ਵਗੈਰਾ ਆਪਾਂ ਪੜ੍ਹਦੇ ਹਾਂ, ਇਹ ਸਤਯੁਗ ਤੋਂ ਹਜ਼ਾਰਾਂ ਸਾਲਾਂ ਪਹਿਲਾਂ ਲਿਖੀ ਗਈ ਸੀ, ਤੇ ਜੋ ਉਸਦੇ ਹੌਲੀ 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 ਦਿਨ ਬਾਏ ਦਿਨ ਪਰਮਾਤਮਾ ਕਿਸੇ ਦਾ ਰੂਪ ਲੈ ਕੇ ਹੀ ਆਉਂਦਾ, ਹਰੇਕ ਲਈ ਆ ਕੇ ਰੂਪ ਲੈ ਕੇ ਖੜਦਾ ਹੈ। ਉਹ ਜੋ ਕਲਯੁਗ ਦਾ ਪਹਿਰਾ ਸਟਾਰਟ ਹੁੰਦਾ ਪਿਆ ਸੀ, ਸ਼ੁਰੂ ਹੁੰਦਾ ਪਿਆ ਸੀ, ਉਦੋਂ ਇਹ ਗੁਰੂ ਮਹਾਰਾਜ ਜੀ ਹੋਣੀ ਉਹਨਾਂ ਭਗਵਾਨਾਂ ਦੇ ਹੀ ਰੂਪ ਨੇ, ਕ੍ਰਿਸ਼ਨ ਦੇ ਰੂਪ ਨੇ। ਉਹ ਤੇ ਗੁਰੂ ਸਾਹਿਬ ਨੇ ਲਿਖਿਆ, ਕੋਈ ਬੋਲੇ ਰਾਮ ਰਾਮ, ਕੋਈ ਖਦਾਏ, ਕੋਈ ਸੇਵੇ ਗੁਸਾਈਆਂ, ਕੋਈ ਇਲਾਹੇ ਨਾ, ਮਤਲਬ ਕਿ ਸਾਰਾ ਜਿਹੜੇ ਆ ਉਹ ਕੋਈ ਕਿਸੇ ਤਰੀਕੇ ਨਾਲ ਪੂਜਦਾ ਵਾ, ਕੋਈ ਕਿਸੇ ਤਰੀਕੇ ਨਾਲ ਪੂਜਦਾ ਵਾ, ਪਰ ਜਿਹੜਾ ਉਹ ਰਸਤਾ ਜਿਹੜਾ ਵਾ ਉਹ ਉਸ ਜਗ੍ਹਾ ਦੇ ਉੱਤੇ ਹੀ ਜਾਂਦਾ। ਗ੍ਰਹਿਆਂ ਦੀ ਗੱਲ ਜਿਵੇਂ ਤੁਸੀਂ ਕੀਤੀ ਆ ਕਿ ਗ੍ਰਹਿਆਂ ਦੇ ਉੱਤੇ ਜਿਹੜਾ ਟਿਕਿਆ ਹੋਇਆ ਵਾ ਜੋਤਿਸ਼ ਦਾ ਸਾਰਾ, ਜੋ ਮਤਲਬ ਕਿ ਜੋਤਿਸ਼ ਇੱਕ ਵਿਦਿਆ ਜਿਵੇਂ ਕਹੀ ਜਾਂਦੀ ਹੈ ਨਾ, ਤੇ ਗ੍ਰਹਿਆਂ ਜਿਹੜੇ ਆ ਉਹਦਾ ਸਾਰਾ ਉਹ ਲਾਇਆ ਜਾਂਦਾ ਵਾ ਵੀ ਕਿਵੇਂ ਗ੍ਰਹਿ ਕੋਈ ਕਿੱਧਰ ਨੂੰ ਘੁੰਮ ਕੇ ਕਿਵੇਂ ਕੋਈ ਮਾੜਾ ਕਰ ਦਿੰਦਾ ਜਾਂ ਇਸੇ ਤਰ੍ਹਾਂ ਹੀ ਨਾ ਜੋਤਿਸ਼ ਜੀ। ਤੇ ਇੱਕ ਨਾਗ ਜਿਹੜੇ ਆ ਉਹ ਵੀ ਗ੍ਰਹਿਆਂ ਦੇ ਨਾਲ ਮੈਂ ਸੁਣਿਆ ਜੁੜੇ ਹੁੰਦੇ ਆ, ਤੇ ਨਗਾਂ ਦਾ ਵੀ ਕੋਈ ਸੰਬੰਧ ਹੁੰਦਾ ਵਾ ਇਹਨਾਂ ਗ੍ਰਹਿਆਂ ਦੇ ਨਾਲ? ਨਗਾਂ ਦਾ ਜੀ, ਹਰ ਗ੍ਰਹਿ ਦਾ ਕੋਈ ਨਾ ਕੋਈ ਨਗ ਬਣਾ ਕੇ ਉਹਦਾ ਅੰਸ਼ ਦਿੱਤਾ ਹੋਇਆ ਹੈ, ਕਿ ਕਿਸੇ ਦੇ ਲਈ ਕੋਈ ਗ੍ਰਹਿ ਨੀਚ ਦਾ ਹੁੰਦਾ, ਕੋਈ ਉੱਚ ਦਾ ਹੁੰਦਾ, ਉਸ ਨੂੰ ਉਸ ਹਿਸਾਬ ਦੇ ਨਾਲ ਉਸ ਪਰਸਨ ਨੂੰ ਨਗ ਪਵਾਇਆ ਜਾਂਦਾ, ਜਿਹਦੇ ਨਾਲ ਕੀ ਹੈ ਕਿ ਜੋ ਉਹਦੇ ਵਿੱਚ ਕੰਮ ਦੇ ਵਿੱਚ ਰੁਕਾਵਟ ਆਉਂਦੀ ਹੈ, ਜੋ ਉਹਨੂੰ ਨੈਗੇਟਿਵਿਟੀ ਆ ਰਹੀ ਹੈ, ਉਹ ਨਗ ਉਸ ਚੀਜ਼ ਨੂੰ ਕੈਚ ਕਰ ਲੈਂਦਾ ਤੇ ਉਹਨੂੰ ਪੋਜ਼ਿਟਿਵਿਟੀ ਦਿੰਦਾ ਵਾ। ਨਗਾਂ ਦਾ ਹਰੇਕ ਚੀਜ਼ ਦੇ ਵਿੱਚ ਬਹੁਤ ਸਾਥ ਦਿੰਦਾ। ਇਹ ਜੋਤਿਸ਼ੀ ਦੇ ਵਿੱਚ ਸਾਫ ਕਲੀਅਰ ਲਿਖਿਆ ਹੋਇਆ ਹੈ ਕਿ ਜੋ ਨਗਾਂ ਦਾ ਸਾਥ ਹੈ ਇਹ ਗ੍ਰਹਿਆਂ ਦੇ ਨਾਲ ਹੈ। ਤੇ ਜਿਵੇਂ ਕਾਰੋਬਾਰ ਦੀ ਗੱਲ ਕਰ ਰਿਹਾ ਸੀ ਮੈਂ, ਅੱਜ ਨੌਜਵਾਨੀ ਜਿਹੜੀ ਹੈ ਸਾਡੀ ਬਾਹਰ ਜਾ ਰਹੀ ਹੈ ਬਹੁਤ ਜ਼ਿਆਦੀ, ਤੇ ਵੈਸੇ ਚਲੋ ਅਸੀਂ ਨਹੀਂ ਕਹਿੰਦੇ ਕਿ ਕੋਈ ਬਾਹਰ ਜਾਵੇ, ਕਿਉਂਕਿ ਇੱਥੇ ਰਹਿ ਕੇ ਕੰਮ ਕਰਨ ਦੇ ਪੰਜਾਬ ਦੇ ਵਿੱਚ ਹੀ ਸਾਰੇ ਬੈਸਟ ਹਨ, ਤੇ ਪਰ ਜੇ ਕੋਈ ਜਿਹੜਾ ਜਾਣਾ ਚਾਹੁੰਦਾ ਵਾ ਬਾਹਰ ਜਾਣਾ ਚਾਹੁੰਦਾ ਵਾ ਤੇ ਉਹਨੂੰ ਲੈ ਕੇ ਜੋਤਿਸ਼ ਦੇ ਵਿੱਚ ਕੋਈ ਹੱਲ ਹੈ? ਰਿਫਿਊਜ਼ਲ ਮੈਂ ਸੁਣਿਆ ਬੜੇ ਆ ਜਾਂਦੇ ਆ, ਤੇ ਉਹਨੂੰ ਕਹਿੰਦੇ ਆ ਕਿ ਜੇ ਸਹੀ ਰਿਫਿਊਜ਼ਲ ਆਉਣ ਦਾ ਕਾਰਨ ਹੁੰਦਾ ਕਿ ਫਾਈਲ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਲਾਇਆ ਗਿਆ ਕਿਸੇ ਤੇ, ਫਿਰ ਜਾ ਕੇ ਉਹ ਰਿਫਿਊਜ਼ਲ ਜਿਹੜੀ ਆਈ ਆ ਵੀ ਸਹੀ ਨਹੀਂ ਲੱਗੀ ਫਾਈਲ, ਉਹਦੇ ਵਿੱਚ ਕੋਈ ਇਹੋ ਗ੍ਰਹਿ ਦੋਸ਼ ਜਾਂ ਕੋਈ ਇਦਾਂ ਦਾ ਵੀ ਕੋਈ ਹੁੰਦਾ ਵਾ ਜਿਹੜਾ ਜਿਹਦਾ ਹੱਲ ਕਰਦੇ ਆ ਕੋਈ ਇਹਦੇ ਵਿੱਚ ਜੋਤਿਸ਼ ਦੇ ਵਿੱਚ, ਉਹਦੀ ਕੋਈ ਹੈ ਜੋਤਿਸ਼ੀ ਗਣਿਤ ਦੇ ਵਿੱਚ ਉਸ ਚੀਜ਼ ਦਾ ਕੋਈ ਹੱਲ? ਉਹਦੇ ਵਿੱਚ ਜੀ ਹਰ ਦੁਨੀਆਂ ਦੇ ਵਿੱਚ 100% ਚੋਂ ਲੈ ਕੇ 99% ਹਰ ਪਰਸਨ ਦਾ ਬਾਹਰ ਦਾ ਯੋਗ ਬਣਦਾ ਹੈ। ਜੋਤਿਸ਼ੀ ਇਹ ਕਹਿੰਦੀ ਹੈ ਕਿ ਜਦੋਂ ਬਾਹਰ ਦੀ ਫਾਈਲ ਲਾਣੀ ਹੈ ਜਾਂ ਬਾਹਰ ਦਾ ਲਾਣਾ ਹੈ, ਉਸਦਾ ਸਮਾਂ ਹੁੰਦਾ ਹੈ, ਸਮਾਂ ਬੜਾ ਬਲਵਾਨ, ਉਸਨੂੰ ਸਮੇਂ ਅਨੁਸਾਰ ਜੇ ਕੋਈ ਗ੍ਰਹਿ ਦਿੱਕਤ ਦੇ ਰਿਹਾ ਤਾਂ ਉਸਦਾ ਉਪਾਅ ਕਰਕੇ, ਉਸਦਾ ਹੱਲ ਕਰਕੇ ਫਿਰ ਉਹਦਾ ਬਾਹਰ ਦਾ ਲਾਇਆ ਜਾਵੇ, ਤਾਂ ਕਦੇ ਜ਼ਿੰਦਗੀ ਦੇ ਵਿੱਚ ਰਿਫਿਊਜ਼ਲ ਨਹੀਂ ਹੁੰਦਾ। ਓਕੇ,
भुख लग रही है ते आपा भुख दे विच रोटी खावांगे, आपा पानी पीने तो अपना लीवर तो खराब होएगा ही। जो आप समय तो पहला जा समय के अनुसार आप कोई चीज नहीं करते, जो उस चीज नू समय तो पहला कर लें बाद चो कर लें तो गलत इफेक्ट अपने लाइफ दे विच दिंदी है, अपने जीवन विच स्थित कर दी है। शास्त्री जिहड़ा लोकां च वहम भरम फैलाया जांदा वा, नाम ज्योतिष दा वरत के वहम भरम फैलाया जांदा वा, पर काम तो अंतरकां वाले हुंदे आ सारे, तुसी उस चीज नू सही मानदे हो जां कि किवें तुहाडे तुहाडा की विचार आ उस चीज नू लैके, तुहाडी की राय की है तुहाडी? साडी राय है कि जो गलत काम करदे ने ढोंगी ने बैठे ने ते उहनां कोल कोई विद्या दा उहनां दी कोई स्टडी दा कोई उहनां कोल प्रूफ नहीं हुंदा। फर्स्ट तरीके ते दूसरा उह वहम पांदे ने, हरेक पर्सन नू वहम पाउणगे, किसी का कोई हल नहीं होंदा जा कोई चीज नहीं है। इस नू ज्योतिषी नू ज्योतिष नू बदनाम किया जा रहा है, इस दे विच बहुत ज्योतिष दा डेक मुताबिक वहम चो कढ़दी आ, मेरे साडे मुताबिक ज्योतिष वहम चो कढ़दी है। जे थोनू किसी चीज का वहम है, नंबर दिता जा रहा है फ्लैश ते, ते उत्ते तुसी कॉल करके सानू पुछ भी सकदे हो कि इस चीज का सानू वहम है ते उहदा पूजा पाठ हरेक चीज बनी है, विद्वान लगते ने सब कुछ लगता है, ज्योतिषी दे नाल ही लगता है। दर्शको मैं तुहानूं इक गल कहना चाहूंगा कि देखो जेकर ज्योतिष नूं विद्या मन्निया गया, ਉਹਦੀ ਪ੍ਰੋਪਰ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈ ਕਰਾਈ ਜਾਂਦੀ ਆ ਤੇ ਬਾਅਦ ਦੇ ਵਿੱਚ ਉਹਦੀ ਡਿਗਰੀ ਦਿੱਤੀ ਜਾਂਦੀ ਆ, ਜੇਕਰ ਇੰਨਾ ਕੁਛ ਸਾਰਾ ਕੁਛ ਕੀਤਾ ਗਿਆ, ਕੋਈ ਇਹਦੇ ਵਿੱਚ ਕੋਈ ਗੱਲ ਹੈ ਤਾਂ ਹੀ ਸਾਰਾ ਕੁਛ ਇਸ ਚੀਜ਼ ਨੂੰ ਮੰਨਿਆ ਗਿਆ ਵਾ, ਕਿਉਂਕਿ ਅਸੀਂ ਵਹਿਮ ਭਰਮ ਦੇ ਬਿਲਕੁਲ ਖਿਲਾਫ ਹਾਂ, ਵਹਿਮ ਭਰਮ ਨੂੰ ਅਸੀਂ ਬਿਲਕੁਲ ਨਹੀਂ ਮੰਨਦੇ, ਅਸੀਂ ਗੱਲ ਕਰਦੇ ਹਾਂ ਸਿਰਫ ਤੇ ਸਪਸ਼ਟ ਗੱਲ ਕਿ ਆਹ ਚੀਜ਼ ਆ ਤੇ ਇਹਦਾ ਹੱਲ ਆ, ਤੇ ਜੇਕਰ ਹੱਲ ਆ ਤੇ ਉਹ ਕਿਵੇਂ ਕੀਤਾ ਜਾਊਗਾ। ਤੇ ਤੁਹਾਡਾ ਜੇਕਰ ਕੋਈ ਸਵਾਲ ਆ ਤੁਹਾਡੇ ਮਨ ਦੇ ਵਿੱਚ ਕੋਈ ਵੀ, ਉਹ ਨੰਬਰ ਫਲੈਸ਼ ਹੋ ਰਿਹਾ ਵਾ ਸ਼ਾਸਤਰੀ ਜੀ ਦਾ, ਤੁਸੀਂ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ, ਕੋਈ ਵੀ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਉਹ ਉਹਨਾਂ ਦੇ ਨਾਲ ਗੱਲ ਕਰ ਸਕਦੇ ਹੋ, ਉਹਦੇ ਵਹਿਮ ਦੇ ਵਿੱਚੋਂ ਤੁਹਾਨੂੰ ਜਿਹੜਾ ਵਾ ਉਹ ਪ੍ਰੋਪਰ ਜਿਹੜਾ ਉਹ ਕੱਢਣਗੇ, ਇਹਨਾਂ ਨੂੰ ਮਿਲ ਵੀ ਸਕਦੇ ਹੋ ਇੱਥੇ ਆਣ ਕੇ। ਤੇ ਅਖੀਰ ਦੇ ਉੱਤੇ ਸ਼ਾਸਤਰੀ ਜੀ ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਜੀਰੇ ਦੇ ਵਿੱਚ ਆਏ ਹੋ ਨਵੇਂ, ਜੀਰੇ ਦੇ ਵਿੱਚ ਮੈਨੂੰ ਵੈਲਕਮ ਵੀ ਕਰਦੇ ਹਾਂ ਅਸੀਂ, ਤੇ ਜੀਰੇ ਇਲਾਕੇ ਦੇ ਲੋਕਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਅਖੀਰ ਦੇ ਉੱਤੇ? ਜੀਰੇ ਦੇ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਨਮਸਕਾਰ ਹੈ ਜੀ, ਤੁਸੀਂ ਇੱਥੇ ਸ਼ਹਿਰ ਦੇ ਕਾਫੀ ਨਾਮੀ ਬੰਦੇ ਨੇ, ਜੇ ਉਹ ਮੈਨੂੰ ਲੈ ਕੇ ਆਏ ਨੇ, ਸਾਨੂੰ ਨਾਲ ਲੈ ਕੇ ਆਏ ਨੇ ਕਿ ਨਹੀਂ ਪੰਡਿਤ ਜੀ ਤੁਸੀਂ ਆਓ ਸਾਡੇ ਕੋਲੇ ਆਓ, ਲੋਕਾਂ ਦਾ ਭਲਾ ਕਰੋ, ਕਿ ਦੁਨੀਆ ਬਹੁਤ ਵਹਿਮਾਂ 'ਚ ਤੁਰੀ ਫਿਰਦੀ ਹੈ ਤੇ ਉਹਨਾਂ ਨੂੰ ਵਹਿਮਾਂ 'ਚੋਂ ਕੱਢੋ, ਕਿ ਉਹਨਾਂ ਨੂੰ ਸਹੀ ਰਸਤਾ ਦਿਖਾਓ। ਮੈਂ ਇਹੀ ਕਹਿਣਾ ਚਾਹਾਂਗਾ ਕਿ ਮੈਂ ਪੰਡਿਤ ਮੋਹਿਤ ਸ਼ਾਸਤਰੀ ਤੁਹਾਡੇ ਲਈ ਹਰ ਸਮੇਂ ਹਰ ਵਕਤ ਤੁਹਾਡੇ ਨਾਲ ਹੈ, ਕਿ ਕੁਛ ਵੀ ਕਿਸੇ ਨੇ ਪੁੱਛਣਾ ਹੋਵੇ ਜੋਤਿਸ਼ੀ ਦੇ ਲਈ, ਕੁਛ ਆਪਣੇ ਨਿੱਜੀ ਜ਼ਿੰਦਗੀ ਦੇ ਲਈ, ਕੋਈ ਲਵ ਮੈਰਿਜ, ਕੋਈ ਪਿਆਰ ਮੁਹੱਬਤ, ਕੋਈ ਫੈਮਿਲੀ ਡਿਸਪਿਊਟ, ਕੋਈ ਬਿਜ਼ਨਸ ਡਿਸਪਿਊਟ, ਬਿਜ਼ਨਸ ਦੇ ਵਿੱਚ ਕੋਈ ਮੁਨਾਫਾ ਘਾਟਾ ਜੋ ਆ ਰਿਹਾ ਹੈ, ਜਾਂ ਕਿਸੇ ਨੂੰ ਕਿਸੇ ਚੀਜ਼ ਤੋਂ ਦਿੱਕਤ ਹੈ, ਹਰੇਕ ਚੀਜ਼ ਦਾ ਹੱਲ ਜੋਤਿਸ਼ੀ ਦੇ ਵਿੱਚ ਹੈ, ਤਾਂ ਆਪਣੇ ਸਾਡੇ ਕੋਲ ਆ ਕੇ ਆਪਣਾ ਜੋਤਿਸ਼ ਦੇ ਮੁਤਾਬਕ ਹੱਲ ਕਰਵਾ ਸਕਦੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ ਇਹ ਸਨ ਮੋਹਿਤ ਸ਼ਾਸਤਰੀ ਜੀ, ਗੱਲਬਾਤ ਤੁਸੀਂ ਸਾਰੀ ਸੁਣ ਲਈ ਆ। ਮੈਂ ਫਿਰ ਅਖੀਰ ਤੇ ਕਹਿਣਾ ਚਾਹੂੰਗਾ ਕਿ ਅਸੀਂ ਵਹਿਮ ਭਰਮ ਦੇ ਬਿਲਕੁਲ ਖਿਲਾਫ ਹਾਂ, ਇਹ ਜੋਤਿਸ਼ ਨੂੰ ਅਸੀਂ ਤਾਂ ਅੱਜ, ਕਿਉਂਕਿ ਮੈਂ ਇਹਨਾਂ ਨਾਲ ਸਾਡੀ ਪੁਰਾਣੀ ਮਿੱਤਰਤਾ ਵਾ, ਜਾਣਦੇ ਹਾਂ ਅਸੀਂ, ਇਹ ਵਧੀਆ ਪਰਸਨ ਨੇ, ਵਹਿਮ ਭਰਮ ਤੋਂ ਲੋਕਾਂ ਨੂੰ ਕੱਢਦੇ ਆਏ ਨੇ, ਹਮੇਸ਼ਾ ਹੀ ਵਹਿਮ ਭਰਮ ਤੋਂ ਦੂਰ ਕਰਦੇ ਨੇ, ਤੇ ਹਰ ਚੀਜ਼ ਦਾ ਜਿਹੜਾ ਵਾ ਉਹ ਹੱਲ ਸਹੀ ਤਰੀਕੇ ਦੇ ਨਾਲ, ਜੋਤਿਸ਼ ਦੇ ਤਰੀਕੇ ਦੇ ਨਾਲ, ਜਿਹੜੀ ਜੋਤਿਸ਼ ਦੀ ਗਣਿਤ ਜੋ ਕਹਿੰਦੀ ਆ ਉਸ ਤਰੀਕੇ ਦੇ ਨਾਲ ਜਿਹੜਾ ਉਹ ਕਰਦੇ ਨੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਸਾਇੰਸ ਆ ਤੇ ਸਾਇੰਸ ਦੇ ਨਾਲ ਜੋਤਿਸ਼ ਵੀ ਇੱਕ ਸਾਇੰਸ ਆ, ਤੇ ਜੋਤਿਸ਼ ਦੀ ਸਾਇੰਸ ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਹੁੰਦੇ ਸੀ ਉਹ ਜੋਤਿਸ਼ੀ ਇੱਕ ਦੂਜੇ ਤੋਂ
ਸਿੱਖ ਸਿੱਖ ਕੇ ਜਿਹੜਾ ਵਾ ਉਹ ਕਰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਤੇ ਜੋਤਿਸ਼ ਨੂੰ ਇੱਕ ਸਬਜੈਕਟ ਬਣਾ ਬਣ ਗਿਆ ਵਾ ਤੇ ਉਹਦੇ ਵਿੱਚ ਪੜ੍ਹਾ ਦਿੱਤਾ ਜਾਂਦਾ, ਪਰ ਬਹੁਤ ਲੋਕ ਅਜਿਹੇ ਨੇ ਜਿਨ੍ਹਾਂ ਨੇ ਕੁਝ ਵੀ ਸਿੱਖਿਆ ਨਹੀਂ ਹੁੰਦਾ, ਕੁਝ ਵੀ ਪੜ੍ਹਿਆ ਨਹੀਂ ਹੁੰਦਾ ਤੇ ਉਹਨਾਂ ਦੇ ਕੋਲ ਕੋਈ ਵੀ ਗਿਆਨ ਨਹੀਂ ਹੁੰਦਾ ਤੇ ਉਹ ਬੈਠ ਜਾਂਦੇ ਨੇ ਤੇ ਆਪਣਾ ਢੋਂਗ ਚਲਾ ਕੇ ਤੇ ਉਹ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਵਹਿਮਾਂ 'ਚ ਪਾ ਕੇ ਤੇ ਫਿਰ ਉਹਨਾਂ ਦੀ ਉਹ ਲੁੱਟ ਸੁੱਟ ਕਰਦੇ ਨੇ। ਆਪਾਂ ਦੇਖਦੇ ਹਾਂ ਕਿ ਉਸ ਤੋਂ ਬਾਅਦ ਕੀ ਉਹਨਾਂ ਦੇ ਨਤੀਜੇ ਨਿਕਲਦੇ ਨੇ, ਅੱਜ ਦਿਨ ਆਪਾਂ ਨਿਊਜ਼ ਦੇਖਦੇ ਰਹਿੰਦੇ ਹਾਂ। ਤੇ ਇਸ ਕਰਕੇ ਅਸੀਂ ਵੀ ਕਹਿੰਦੇ ਹਾਂ ਕਿ ਮੋਹਿਤ ਸ਼ਾਸਤਰੀ ਜੀ ਇਹ ਇੱਕ ਵਧੀਆ ਤਰੀਕੇ ਦੇ ਨਾਲ ਜੋਤਿਸ਼ ਦੇ ਗਣਿਤ ਦੇ ਮੁਤਾਬਕ ਜਿਹੜਾ ਵਾ ਉਹ ਹੱਲ ਕਰਦੇ ਨੇ। ਤੇ ਇੱਕ ਵਾਰੀ ਆ ਕੇ ਦੇਖੋ ਤੁਸੀਂ, ਜੇਕਰ ਤੁਹਾਨੂੰ ਤੁਸੀਂ ਜੋਤਿਸ਼ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤੇ ਇੱਕ ਵਾਰੀ ਆ ਕੇ ਇਹਨਾਂ ਨੂੰ ਦੇਖੋ, ਤੁਹਾਨੂੰ ਜ਼ਰੂਰ ਚੰਗਾ ਲੱਗੂਗਾ। ਤਪਦਾ ਸੱਚ ਨਿਊਜ਼ ਤੋਂ ਰਿਪੋਰਟਿੰਗ ਕਮਲਜੀਤ ਸਿੰਘ ਮਰਖਾਣਾ, ਸਤਿ ਸ੍ਰੀ ਅਕਾਲ ਜੀ।